सत श्री अकाल दोस्तों, मैं हाँ तरनजीत सिंह, तुसी देख रहे हो मेरा यूट्यूब चैनल। दोस्तों अज अपना जी प्रोग्राम बनिया यात्रा करन दा, ते अज आपां यात्रा कर रहे हैं, मतलब सफ़र कर रहे हैं सरथल दा। ते सरथल जो है दोस्तों ये जम्मू दा जो डिस्ट्रिक्ट कठुआ है ना, उस विच एक पिंड है जी, ते एक टूरिस्ट लोकेशन है जी वाली। ते हुण तकरीबन असीं अपने घर तो टांडा तो तकरीबन सफ़र तय करके 100 किलोमीटर का धार कलां जो क्रॉस किया है जी। तो हुण आपां जा रहे हैं जी दुनेरा वाले पासे नूं, ते दुनिया तो आपां डिवर्ट होकर चलांगे सरथल नूं। तो सफ़र दे विच मेरे साथी ने जी सरदार शरणदीप सिंह हुणी टांडा तो, नाल साडे साथी ने सत्कारयोग राइडर सरदार गुरिंदर सिंह हुणी। तो हुण आपां तकरीबन दुनेरा दे लागे छक गए हैं जी। हुण इत्थों आपां अपना सफ़र आरंभ करते हैं, तो सफ़र के दौरान तुहानूं सोहणे सोहणे कुदरती नज़ारे नाल रूबरू करावांगे जी। आओ हुण सफ़र की शुरुआत कर। दोस्तों हुण आपां खड़े हाँ जी दुनेरा, ये दुनेरा चौंक आ, तो सामने पास जिधर ट्रक आ रहा ए रोड जाती डलहौजी नूं, तो खब्बे पासे रोड जाती है बसोली जां फिर अगे सरथल। हुण आपां खब्बे पासे चलते हैं, तो ये ना जो दुनेरा है ये पठानकोट तो तकरीबन 45 किलोमीटर दूर पैंदा जी। हुण आपां इत्थों बसोली वाले पासे चलते हैं, तकरीबन 11 किलोमीटर का जो रास्ता है वह बसोली का जी। आओ चलिए। दुनेरा तो ना आप तकरीबन हूँ 11 किलोमीटर का सफ़र तय कर लिया जी। आ देखो सामने पासे आ गई लेक, तो आ इधरले पासे आ गया जी ब्रिज अटल सेतु। तो हूँ आप जी पंजाब क्रॉस करके आ सामने पासे जम्मू जो स्टेट है वो एंटर हो रहे हैं। आ देखो जो बैरीकेड लगे ने सारे पंजाब च ने, तो आ जो पुल है ना ये बस शुरुआत हूँ जो जम्मू इलाका जो वह आ गया। आप इस पासे तो आए हैं जी दुनेरा तो, दुनेरा तो तकरीबन 11 किलोमीटर का डिस्टेंस तय करके आता बसोली। तो यह जी बसोली ब्रिज, तो यह जो ना लेक दिस रही है ये जी असल में यह जो रावी दरिया है जी। तो रावी दरिया के उपर इस पासे मतलब डाउन स्ट्रीम आ पूरी जो लेक बनी हुई है ना, यदा कारण है भी इतने अगे रणजीत सागर डैम जो है वह बनया हुआ है, जिस करके हुण पूरे का पूरा जो रावी दरिया है एक ने मतलब लेक का रूप धारण किया हुआ है। बस जी इस दृश्य है जी, तो थोड़ा इतने मानने वास्ते रुके सा। हूँ आप अपना अगला सफ़र जो है वह आरंभ करांगे जी बसोली तो अगे फिर अपने बनी वाले पासे। बसोली के बार बार ना एक रास्ता जहा बनता जी, इतों आप सजे पासे मुड़ना इस पासे बनी वाले पासे। आओ जी। लो जी आप तकरीबन बसोली तो उपर न 8 किलोमीटर आ गए जी। तो इस पासे ना जो दृश्य दिस रहा बसोली वाले पासे वह बहुत शानदार दिस रहा जी। वो सामने पासे रावी दरिया वह दिस रहा, तो आ सारा इतों जो दृश्य है ये नज़र आ रहा जी। हूँ आप इधरों इस पासे जावे, तो इस पासे सानू आना पहला जी भूंड, तो उत तक हूँ जाके आप जो अगला है हाल्ट वह लवेंगे जी। एक सोहना शांत जहा व्यू देखने को मिले जी, बस तुम दिखाने वास्ते खड़े हुए हैं जी। आ देखो बसोली तो गाह ना तकरीबन 24-25 किलोमीटर ना अगे जाके आ देखो सामने पास के ना नदी जी आती है जी, ए पुलों क्रॉस करना पैंदा। ये है जी रावी की सहायक नदी, तो इस नदी का सारा जो पानी है ना मतलब ये फिर ना आले दुआले इकट्ठा हो के फिर जो बसोली के कोल जो ना रावी रिवर है मतलब उत्थे जाके फिर पैंदा जी। और रावी की सहायक नदी वाला ना पुल क्रॉस करने तो बाद हुण आपां जा रहे हैं जी भूंड वाले पासे नूं। तो इत्थों भूंड का तकरीबन डिस्टेंस जो है 18-19 किलोमीटर है जी। दोस्तों आपां ना हुण भूंड तो तकरीबन 5-7 किलोमीटर पहला खड़े हाँ जी, तो यह सामने पासे ना एक बहुत सोहना दृश्य बनता जी, वैली नुमा दृश्य बनता जी। बस ये हरिया भरिया दृश्य देख के मतलब इतों फिर थोड़ा जहा मतलब इसनों मानने दिल जहा किया जी, तो आप इतने खड़े होकर तुम्हें यह सारा दृश्य जो है वह दिखा रहे हैं। आ देखो जी कितना सोहना जो वैली नुमा दृश्य है इतने ये बनता जी। लो जी आ सामने बोर्ड लगा है बनी 47 किलोमीटर,
ਅਤੇ ਜੋ ਸਾਹਮਣੇ ਪਾਸੇ ਨਾ ਹੁਣ ਜੋ ਆਪਣੇ ਦ੍ਰਿਸ਼ ਦਿਸ ਰਿਹਾ ਜੀ, ਇੱਥੇ ਹੁਣ ਹਾਂਜੀ ਭੂੰਡ ਸ਼ਹਿਰ ਮੂਹਰੇ ਆ ਗਿਆ ਜੀ। ਕਿਆ ਬਾਤ ਆ, ਆਹ ਦੇਖੋ ਜੀ ਭੂੰਡ ਕ੍ਰੋਸ ਕਰਨ ਤੋਂ ਬਾਅਦ ਨਾ ਜੋ ਨਜ਼ਾਰੇ ਨੇ ਨਾ ਜੋ ਦ੍ਰਿਸ਼ ਨੇ ਇੱਕਦਮ ਬਦਲ ਗਿਆ ਜੀ, ਸੋਹਣੇ ਹੋ ਗਏ ਅੱਗੇ ਨਾਲੋਂ। ਦੋਸਤੋ ਹੁਣ ਨਾ ਆਹ ਮੌਸਮ 'ਚ ਫਰਕ ਪੈ ਗਿਆ ਜੀ, ਮਤਲਬ ਅੱਗੇ ਨਾਲੋਂ ਠੰਡ ਮਹਿਸੂਸ ਹੋਣ ਲੱਗ ਪਈ ਜੀ ਹੁਣ, ਮਤਲਬ ਠੰਡਕ ਭਰਿਆ ਜੋ ਵਾਤਾਵਰਨ ਹੈ ਉਹ ਹੁਣ ਮਹਿਸੂਸ ਹੋਣ ਲੱਗ ਪਿਆ ਜੀ। ਹੁਣ ਆਪਾਂ ਨਾ ਭੂੰਡ ਤੋਂ ਤਕਰੀਬਨ 14-15 ਕਿਲੋਮੀਟਰ ਅੱਗੇ ਆ ਗਏ ਜੀ ਬੰਨੀ ਵਾਲੇ ਪਾਸੇ ਨੂੰ। ਅਤੇ ਉਹ ਦੇਖੋ ਸਾਹਮਣੇ ਪਾਸੇ ਨਾਲਾ ਜਿਹਾ ਕ੍ਰੋਸ ਕਰਨਾ ਪੈਂਦਾ ਜੀ ਮਹਾਰਾਜ, ਇਹ ਨਾਲੇ ਪਰ ਪੁੱਲ ਕੋਈ ਨਹੀਂ ਹੈ, ਮਤਲਬ ਇਹਦੇ ਵਿੱਚ ਦੀ ਸਾਨੂੰ ਲੰਘ ਕੇ ਫਿਰ ਅੱਗੇ ਬੰਨੀ ਵਾਲੇ ਪਾਸੇ ਜਾਣਾ ਪਊਗਾ ਜੀ। ਅਸੀਂ ਹੁਣ ਨਾ ਇਸ ਪਾਸੇ ਤੋਂ ਆਏ ਹਾਂ, ਮਤਲਬ ਬਸੋਲੀ, ਫਿਰ ਉਸ ਤੋਂ ਬਾਅਦ ਭੂੰਡ। ਬਸੋਲੀ ਤੋਂ ਤਕਰੀਬਨ ਅਸੀਂ ਹੁਣ ਇੱਥੇ 60-65 ਕਿਲੋਮੀਟਰ ਅੱਗੇ ਆ ਚੁੱਕੇ ਹਾਂ। ਅਤੇ ਇੱਥੇ ਆ ਕੇ ਸੋਹਣਾ ਜਿਹਾ ਸੀਨ ਬਣਦਾ ਜੀ। ਇਹ ਜਗ੍ਹਾ ਦਾ ਨਾਂ ਹੈ ਜੀ ਪਧਰੇਰਾ, ਮਤਲਬ ਪਧਰੇਰਾ ਪਿੰਡ ਆ ਥੱਲੇ। ਅਤੇ ਬਟ ਇੱਥੇ ਜੋ ਨਜ਼ਾਰਾ ਨਾ ਉਹ ਦੇਖਿਆ ਹੀ ਬਣਦਾ, ਉਹ ਦਿਖਾਉਣਾ ਤੁਹਾਨੂੰ ਮੈਂ। ਉਹ ਥੱਲੇ ਪਾਸੇ ਇਹ ਰੋਡ ਜਾਂਦੀ ਹੈ ਜੀ ਪਿੰਡ ਨੂੰ, ਅਤੇ ਹੇਠਾਂ ਉਹ ਸਾਹਮਣੇ ਜੋ ਪਿੰਡ, ਇਹਦਾ ਨਾਮ ਪਧਰੇਰਾ ਪਿੰਡ। ਉਹ ਸਾਹਮਣੇ ਪਾਸੇ ਜੋ ਨਾ ਪਾਣੀ ਨਜ਼ਰ ਆ ਰਿਹਾ, ਉਹ ਰਣਜੀਤ ਸਾਗਰ ਡੈਮ ਜੋ ਲੇਕ ਹੈ ਨਾ ਉਹਦਾ ਪਾਣੀ ਹੈ। ਅਤੇ ਜੇ ਤੁਹਾਨੂੰ ਕਿਤੇ ਨਜ਼ਰ ਆਉਂਦਾ ਹੋਵੇ ਪੁੱਲ ਬਸੋਲੀ ਬ੍ਰਿਜ, ਦੋਸਤੋ ਉਹ ਸਾਹਮਣੇ ਬਸੋਲੀ ਬ੍ਰਿਜ ਆ ਜੀ। ਇੱਥੋਂ ਅਸੀਂ ਤਕਰੀਬਨ 60-65 ਕਿਲੋਮੀਟਰ ਪਰ ਆ ਚੁੱਕੇ ਹਾਂ, ਅਤੇ ਅਜੇ ਵੀ ਪੁੱਲ ਜੋ ਹੈ ਉਹ ਦਿਖਾਈ ਦੇ ਰਿਹਾ। ਆਹ ਦੇਖੋ ਜੀ, ਆਹ ਥੱਲੇ ਪਧਰੇਰਾ ਪਿੰਡ ਆ, ਅਤੇ ਇਸ ਪਾਸੇ ਮਤਲਬ ਕੁਆਟਰ ਵਗੈਰਾ ਬਣੇ, ਇੱਥੇ ਡੈਮ ਇਸ ਪਾਸੇ ਡੈਮ ਕਰਕੇ ਇੱਥੇ ਮਤਲਬ ਪਾਵਰ ਹਾਊਸ ਕਰਕੇ ਇੱਥੇ ਕੁਆਟਰ ਵਗੈਰਾ ਬਣੇ ਨੇ। ਇੱਥੇ ਆਪਾਂ ਚਾਹ ਪੀਣ ਵਾਸਤੇ ਖੜ੍ਹੇ ਹੋਏ ਹਾਂ ਜੀ, ਅਤੇ ਇਸ ਪਾਸੇ ਹੁਣ ਆਪਾਂ ਜਾ ਕੇ ਫਿਰ ਅੱਗੇ ਆਪਾਂ ਜਾਵਾਂਗੇ ਬੰਨੀ ਵਾਲੇ ਪਾਸੇ। ਚਲੋ ਚਾਹ ਪਾਣੀ ਛੱਕ ਕੇ ਆਪਾਂ ਹੁਣ ਆਪਾਂ ਆਪਣਾ ਚਾਲੇ ਪਾ ਤੇ ਆ ਬੰਨੀ ਵਾਲੇ ਪਾਸੇ ਨੂੰ। ਅਤੇ ਜਿੱਥੋਂ ਨਾ ਚਾਹ ਪੀਤੀ ਹੈ ਉਹ ਦੱਸਦੇ ਸੀ ਵੀਰ ਜੀ, ਕਹਿੰਦੇ ਵੀ ਅੱਗੇ ਹੁਣ ਤਕਰੀਬਨ 35 ਕਿਲੋਮੀਟਰ ਜੋ ਬੰਨੀ ਹੈ ਉਹ ਆਵੇਗਾ, ਅਤੇ ਮਤਲਬ ਨਜ਼ਾਰੇ ਜੋ ਹੈ ਉਹ ਗਾਂ ਤੋਂ ਗਾਂ ਹੋਰ ਹੀ ਵਧੀਆ ਆਈ ਜਾਣੇ ਆ। ਲਓ ਜੀ ਦੋਸਤੋ, ਇਸ ਰੂਟ ਦੇ ਉੱਪਰ ਮਤਲਬ ਵਾਰ ਵਾਰ ਰੁਕਣ ਨੂੰ ਦਿਲ ਕਰਦਾ। ਆਹ ਦੇਖੋ ਪਿੱਛੇ ਪਹਾੜ, ਅਤੇ ਪਹਾੜਾਂ ਤੋਂ ਨੀਵੇਂ ਬੱਦਲ ਆਏ ਹੋਏ ਨੇ, ਅਤੇ ਜੇ ਕਿਸੇ ਨੂੰ ਉੱਧਰ ਜਾਣਾ ਪੈ ਜਾਏ ਤਾਂ ਫਿਰ ਅਸੀਂ ਬੱਦਲਾਂ ਦੇ ਵਿੱਚ ਦੀ ਲੰਘਾਂਗੇ। ਇਹੋ ਜਿਹਾ ਇੱਥੇ ਦ੍ਰਿਸ਼ ਦੋਸਤੋ ਬਣਦਾ ਜੀ। ਦੇਖੋ ਜੀ ਕੁਦਰਤ ਦੇ ਰੰਗ, ਕਿਤੇ ਹਰੇ ਹਰੇ ਪਹਾੜ ਅਤੇ ਕਿਤੇ ਕਾਲੇ ਰੰਗ ਦੇ ਪਹਾੜ ਜੀ। ਦੋਸਤੋ ਆਖਿਰਕਾਰ ਅਸੀਂ ਵੀ ਬੱਦਲਾਂ ਦੇ ਵਿੱਚ ਪਹੁੰਚ ਹੀ ਗਏ, ਜਿਹੜੇ ਨਾ ਆਪਾਂ ਦੂਰੋਂ ਤੁਹਾਨੂੰ ਬੱਦਲ ਦਿਖਾਏ ਸੀ ਪਿੱਛੇ ਖੜ੍ਹੇ ਹੋ ਗਏ ਕਾਫੀ, ਅਸੀਂ ਹੁਣ ਉਹਨਾਂ ਦੇ ਕੋਲ ਪਹੁੰਚ ਗਏ, ਅਤੇ ਹੁਣ ਕਹਿ ਲਓ ਵੀ ਅਸੀਂ ਭਿੱਜਾਂਗੇ ਜੀ ਮਹਾਰਾਜ ਇਸ ਤਰ੍ਹਾਂ। ਲਓ ਜੀ ਦੋਸਤੋ, ਆਹ ਦੇਖੋ ਹੁਣ ਬੱਦਲ ਨਾ ਥੱਲਿਓਂ ਘਾਟੀ ਵਾਲੇ ਪਾਸੋਂ ਨਿਕਲ ਕੇ ਉੱਪਰ ਨੂੰ ਜਾ ਰਹੇ ਸਾਰੇ। ਆਹ ਦੇਖੋ ਤੁਹਾਨੂੰ ਸ਼ਾਇਦ ਬੱਦਲਾਂ ਦੀ ਮੂਵਮੈਂਟ ਦਿਖਾਈ ਦੇ ਰਹੀ ਹੋਵੇਗੀ, ਪਹਿਲਾਂ ਸਾਰਾ ਇਲਾਕਾ ਜਿਹੜਾ ਨਾ ਵਿਜੀਬਲ ਸੀ, ਹੁਣ ਜਿਵੇਂ ਜਿਵੇਂ ਬੱਦਲ ਉੱਪਰ ਨੂੰ ਆਈ ਜਾਂਦੇ ਆ ਤਿਉਂ ਤਿਉਂ ਹੁਣ ਮਤਲਬ ਧੁੰਦ ਵਾਲਾ ਜਿਹਾ ਮਾਹੌਲ ਹੈ ਉਹ ਬਣੀ ਜਾਂਦਾ ਜੀ। ਦੋਸਤੋ ਆਪਾਂ ਨਾ ਇਸ ਪਾਸੇ ਤੋਂ ਆਇਆ ਇੱਦਾਂ ਨਾ ਘੁੰਮ ਘੁੰਮ ਕੇ, ਅਤੇ ਤਕਰੀਬਨ ਹੁਣ 8 ਕਿਲੋਮੀਟਰ ਦਾ ਪਿੰਡ ਆਪਾਂ ਇੱਦਾਂ ਜੀ ਕੱਚੀ ਰੋਡ 'ਤੇ ਤੈਅ ਕੀਤਾ। ਖੈਰ ਅਸੀਂ ਹੁਣ ਜੀ ਇੱਥੇ ਪਹੁੰਚੇ ਹਾਂ ਜੀ ਸਰਥਲੀ, ਉਹ ਸਾਹਮਣੇ ਨਜ਼ਰ ਆ ਰਿਹਾ ਜੀ ਸਰਥਲੀ। ਅਤੇ ਸਰਥਲੀ ਬੇਸਿਕਲੀ ਛੋਟਾ ਜਿਹਾ ਟਾਊਨ ਆ, ਜਿੱਥੇ ਕਿ ਇੱਕ ਡੈਮ ਬਣਿਆ ਜੀ ਸੇਵਾ ਡੈਮ, ਉਹਦੇ ਇੱਥੇ ਕੁਆਟਰ ਵਗੈਰਾ ਬਣੇ ਆ ਜੀ। ਇੱਥੇ ਕੁ ਛੋਟੀ ਜਿਹੀ ਝੀਲ ਬਣੀ ਹੈ ਸਰ, ਉਹ ਝੀਲ ਕਿਹੜੀ ਬਣੀ? ਉਹ ਸੇਵਾ ਗੱਟੀ ਡੈਮ ਆ ਕੱਚੀ ਉੱਦਾਂ ਇਹ ਡੈਮ? ਅੱਛਾ, ਉੱਥੇ ਡੈਮ ਬਣਿਆ ਆ। ਓਕੇ, ਉਹ ਸਾਹਮਣੇ ਜੋ ਨਾ ਤੁਹਾਨੂੰ ਨਜ਼ਰ ਆ ਰਹੀ ਝੀਲ, ਮਤਲਬ ਉਹ ਗੱਟੀ ਡੈਮ ਆ ਜੀ, ਜਾਂ ਸੇਵਾ ਡੈਮ ਕਹਿੰਦੇ ਉਹਨੂੰ। ਅਤੇ ਮਤਲਬ ਇੱਕ ਵੈਲੀ ਜੀ ਹੈਗੀ ਸਾਰੀ ਆਹ ਵਾਲੀ, ਅਤੇ ਇਹਦਾ ਨਾਂ ਜੀ ਸਰਥਲੀ। ਅਤੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਤਕਰੀਬਨ 2 ਕਿਲੋਮੀਟਰ ਉਹ ਸਰਥਲੀ ਆ ਜਾਣਾ ਜੀ, ਉਸ ਤੋਂ ਅੱਗੇ ਫਿਰ 5 ਕਿਲੋਮੀਟਰ ਗਨੀ, ਹਾਂ ਬਨੀ ਫਿਰ ਬਨੀ ਆ ਜਾਣਾ। ਠੀਕ ਹੈ ਜੀ। ਲਓ ਦੋਸਤੋ ਆਪਾਂ ਹੁਣ ਸਰਥਲੀ ਪਹੁੰਚ ਗਏ ਜੀ। ਇੱਧਰ ਦੇਖੋ ਲੋਕਾਂ ਨੇ ਆਪਣੇ ਗੁਜ਼ਾਰੇ ਵਾਸਤੇ ਮੱਕੀ ਬੀਜੀ ਹੋਈ ਹੈ ਜੀ। ਅਸੀਂ ਉਹ ਉੱਪਰੋਂ ਆਏ ਹਾਂ, ਇੱਥੇ ਹੁਣ ਪਹੁੰਚ ਗਏ ਆਪਾਂ ਸਰਥਲੀ। ਇਹ ਸਾਹਮਣੇ ਪਾਸੇ ਬ੍ਰਿਜ ਆ ਗਿਆ ਜੀ, ਆਹ ਬ੍ਰਿਜ ਆ ਸਰਥਲੀ ਦਾ, ਇਹਨੂੰ ਕ੍ਰੋਸ ਕਰਕੇ ਫਿਰ ਆਪਾਂ ਜੋ ਬਨੀ ਵਾਲੇ ਪਾਸੇ ਜਾਣਾ ਮਹਾਰਾਜ। ਲਓ ਜੀ
ਇਹ ਜੋ ਨਾ ਦਰਿਆ ਚੱਲ ਰਿਹਾ ਦੋਸਤੋ ਇਹਦਾ ਨਾਂ ਹੈਗਾ ਜੀ ਸੇਵਾ ਰਿਵਰ ਅਤੇ ਸਾਥਰੀ ਵਿੱਚ ਹੀ ਮਤਲਬ ਇਸ ਰਿਵਰ ਦੇ ਉੱਪਰ ਜੋ ਨਾ ਬੰਨ ਹੈ ਉਹ ਬੰਨ ਕੇ ਡੈਮ ਬਣਾਇਆ ਹੋਇਆ ਜੀ ਅਤੇ ਹੁਣ ਆਪਾਂ ਇਸ ਰੋਡ ਨੂੰ ਫੋਲੋ ਕਰਦੇ ਹੋਏ ਵੱਧਦੇ ਹਾਂ ਜੀ ਬਨੀ ਵਾਲੇ ਪਾਸੇ ਲਓ ਜੀ ਤਕਰੀਬਨ 12-13 ਕਿਲੋਮੀਟਰ ਦਾ ਸਫ਼ਰ ਆਪਾਂ ਕੱਚੇ ਰਾਹ 'ਤੇ ਤੈਅ ਕੀਤਾ ਉਹ ਰੋਡ ਥੋੜ੍ਹੀ ਪੱਕੀ ਆ ਗਈ ਜੀ ਹੁਣ ਆਪਾਂ ਪੱਕੀ ਰੋਡ ਦੇ ਉੱਪਰ ਹੁਣ ਰਾਈਡਿੰਗ ਨੂੰ ਇੰਜੋਏ ਕਰਦੇ ਹਾਂ ਲਓ ਜੀ ਸਾਡੇ ਸਾਹਮਣੇ ਹੁਣ ਜੋ ਨਾ ਸ਼ਹਿਰ ਨਜ਼ਰ ਆ ਰਿਹਾ ਇਹਦਾ ਨਾਂ ਜੀ ਬਨੀ ਦੋਸਤੋ ਬਸੋਲੀ ਤੋਂ ਲੈ ਕੇ ਸਰਥਲ ਤੱਕ ਇੱਕੋ ਹੀ ਪੈਟਰੋਲ ਪੰਪ ਆਉਂਦਾ ਜੀ ਇਹ ਬਨੀ 'ਚ ਆ ਅਤੇ ਇੱਥੋਂ ਪਹਿਲਾਂ ਮਤਲਬ ਬਨੀ ਬਸੋਲੀ ਤੋਂ ਲੈ ਕੇ ਸਰਥਲ ਤੱਕ ਕੋਈ ਤੁਹਾਨੂੰ ਪੰਪ ਨਹੀਂ ਮਿਲਣਾ ਇਸ ਲਈ ਮਤਲਬ ਬਨੀ ਆ ਕੇ ਆਪਣਾ ਜੋ ਤੇਲ ਹੈ ਉਹ ਜ਼ਰੂਰ ਮਤਲਬ ਫਿਲਅਪ ਕਰਾ ਲਓ ਹੁਣ ਆਪਾਂ ਅੱਗੇ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਲਓ ਜੀ ਤੇਲ ਪਵਾ ਕੇ ਆਪਾਂ ਹੁਣ ਆਪਣਾ ਸਫ਼ਰ ਸ਼ੁਰੂ ਕਰਦਾ ਜੀ ਸਰਥਲ ਵਾਲੇ ਪਾਸੇ ਇੱਥੇ ਕਿਹੜਾ ਇੱਧਰ ਨੂੰ ਪੁਲ ਜਿਹਾ ਆਉਂਦਾ ਪੁਲ ਕ੍ਰੋਸ ਨਹੀਂ ਕਰਨਾ ਆਪਾਂ ਸਿੱਧੀ ਰੋਡ 'ਤੇ ਜਾਣਾ ਜੀ ਇਹ ਖਿਆਲ ਰੱਖਣਾ ਇਸ ਗੱਲ ਦਾ ਲਓ ਜੀ ਬਨੀ ਕ੍ਰੋਸ ਕਰਦਿਆਂ ਹੀ ਥੋੜ੍ਹਾ ਥੋੜ੍ਹਾ ਮੀਂਹ ਚਾਲੂ ਹੋ ਗਿਆ ਅਤੇ ਥੋੜ੍ਹੀ ਥੋੜ੍ਹੀ ਭਾਰ ਦੇ ਵਿੱਚ ਹੀ ਆਪਾਂ ਆਪਣੀ ਜੋ ਬਾਈਕ ਹੈ ਉਹ ਚਲਾ ਰਹੇ ਹਾਂ ਜੀ ਹੁਣ ਆਪਾਂ ਲੁਆਂਗ ਵਾਲੇ ਪਾਸੇ ਜਾ ਰਹੇ ਹਾਂ ਲੁਆਂਗ ਉਸ ਤੋਂ ਅੱਗੇ ਸਰਥਲ ਹਾਂਜੀ ਦੋਸਤੋ ਅਸੀਂ ਪਿੱਛੋਂ ਹੁਣ ਆਏ ਹਾਂ ਜੀ ਬਨੀ ਤੋਂ ਅਤੇ ਅੱਗੇ ਨਾ ਥੋੜ੍ਹਾ ਗਾਂ ਆ ਕੇ ਹੋਏ ਇਸ ਤਰ੍ਹਾਂ ਮੂਹਰੇ ਇੱਕ ਪੁਲ ਆਊਗਾ ਜੀ ਅਤੇ ਇਸ ਪੁਲ ਤੋਂ ਖੱਬੇ ਪਾਸੇ ਰੋਡ ਜੋ ਹੈਗੀ ਉਹ ਜਾਂਦੀ ਪੱਕੀ ਅਤੇ ਸੱਜੇ ਪਾਸੇ ਰੋਡ ਜਾਂਦੀ ਕੱਚੀ ਇਸ ਪੁਲ ਤੋਂ ਆਪਾਂ ਸੱਜੇ ਪਾਸੇ ਜਾਣਾ ਜੀ ਜੇ ਆਪਾਂ ਲੁਆਂਗ ਸਰਥਲ ਨੂੰ ਜਾਣਾ ਸਾਨੂੰ ਉੱਥੋਂ ਖੱਬੇ ਰਾਈਟ ਸੋਣਾ ਪੈਣਾ ਜੀ ਇਹ ਜੀ ਪੁਲ ਬਣਿਆ ਸੇਵਾ ਦਰਿਆ ਦੇ ਉੱਪਰ ਇਹ ਦੇਖੋ ਇੱਧਰ ਦਰਿਆ ਚੱਲ ਰਿਹਾ ਜੀ ਅਤੇ ਆਪਾਂ ਇੱਥੋਂ ਸੱਜੇ ਪਾਸੇ ਜਾਣਾ ਥੋੜ੍ਹਾ ਜਿਹਾ ਰੋਡ ਦਾ ਜੋ ਪੋਰਸ਼ਨ ਹੈ ਉਹ ਆਊਗਾ ਕੱਚਾ ਕਿਉਂਕਿ ਪੁਲ ਦੇ ਲਾਗੇ ਲਾਗੇ ਅੱਗੇ ਜਾ ਕੇ ਜੋ ਆਪਣਾ ਰਸਤਾ ਹੈ ਉਹ ਪੱਕਾ ਆ ਗਿਆ ਜੀ ਹਾਂ ਲਓ ਜੀ ਉੱਪਰ ਹੁਣ ਪਹਾੜ ਵੀ ਥੋੜ੍ਹੇ ਥੋੜ੍ਹੇ ਡਰਾਉਣੇ ਜਿਹੇ ਆਉਣ ਲੱਗ ਪਏ ਸੱਜੇ ਪਾਸੇ ਦਰਿਆ ਆਪਣੇ ਹੁਣ ਜੀ ਦਰਿਆ ਸੇਵਾ ਅਤੇ ਸਾਹਮਣੇ ਪਾਸੇ ਹੁਣ ਆਪਾਂ ਜਾਣਾ ਜੀ ਲਵਾਂਗ ਵਾਲੇ ਪਾਸੇ ਦੋਸਤੋ ਜੇ ਰੋਡ ਹੈ ਨਾ ਇਹ ਦਰਿਆ ਸੇਵਾ ਮਤਲਬ ਸੇਵਾ ਰਿਵਰ ਦੇ ਨਾਲ ਨਾਲ ਚੱਲਦੀ ਹੈ ਮਤਲਬ ਤਕਰੀਬਨ ਆਪਾਂ ਅੱਜ ਨਾ ਜਿੰਨਾ ਵੀ ਰੂਟ ਮਤਲਬ ਉਹਨੂੰ ਤੈਅ ਕੀਤਾ ਇਹ ਸਾਰਾ ਇੱਕ ਦਰਿਆ ਦੇ ਨਾਲ ਨਾਲ ਦੇਖੋ ਵੀ ਦੋਸਤੋ ਨਜ਼ਾਰੇ ਉਹ ਥੱਲੇ ਚੱਲਦੇ ਆ ਜੀ ਸੇਵਾ ਰਿਵਰ ਉਹ ਦੂਰ ਹੁਣ ਜੋ ਰਾਹ ਨਾ ਦੋਸਤੋ ਕੱਚਾ ਰਾਹ ਆ ਗਿਆ ਹੁਣ ਤਕਰੀਬਨ 3-4 ਕਿਲੋਮੀਟਰ ਆਪਣਾ ਪਿੰਡ ਜੋ ਰਹਿ ਗਿਆ ਲਵਾਂਗ ਇਹ ਹੁਣ ਸਾਰਾ ਜੋ ਰਾਹ ਹੈਗਾ ਹੁਣ ਇਹ ਇਸ ਤਰ੍ਹਾਂ ਕੱਚਾ ਰਾਹ ਹੀ ਉੱਪਰ ਤੱਕ ਜਾਊਗਾ ਜੀ ਹੈਗਾ ਜੀ ਲਵਾਂਗ ਉਹ ਸਾਹਮਣੇ ਜੋ ਨਾ ਦਿਸ ਰਿਹਾ ਪਿੰਡ ਉਹ ਹੈ ਲਵਾਂਗ ਹੈ ਜੀ ਅਤੇ ਲਵਾਂਗ ਦੀ ਐਂਟਰੈਂਸ ਦੇ ਉੱਪਰ ਇਸ ਤਰ੍ਹਾਂ ਜੋ ਰਾਹ ਹੈਗਾ ਪੱਕਾ ਬਣ ਗਿਆ ਪਿੱਛੇ ਰਾਹ ਜੇ ਕੱਚਾ ਹੀ ਆ ਜੀ ਇਸ ਤਰ੍ਹਾਂ ਅਤੇ ਸੀਨ ਬੜੀ ਵਧੀਆ ਇੱਥੇ ਹੁਣ ਲਵਾਂਗ ਚੱਲਦੇ ਹਾਂ ਜੀ ਅਤੇ ਲਵਾਂਗ ਤੋਂ ਅੱਗੇ ਤਕਰੀਬਨ 12-13 ਕਿਲੋਮੀਟਰ ਜੋ ਸਰਥਲ ਹੈ ਉਹ ਹੈ ਜੀ ਇੱਥੇ ਉਹ ਸਾਹਮਣੇ ਜੋ ਮੀਲ ਪੱਥਰ ਵੀ ਲੱਗਾ ਹੋਇਆ ਜੀ ਆਓ ਜੀ ਅੱਗੇ ਚੱਲੀਏ ਸਾਹਮਣੇ ਬੋਰਡ ਲੱਗਾ ਜੀ ਜੀ ਐਂਡ ਕੇ ਗੌਰਮੈਂਟ ਲਖਨਪੁਰ ਸਰਥਲ ਡਿਵੈਲਪਮੈਂਟ ਅਥਾਰਟੀ ਵੈਲਕਮਸ ਯੂ ਐਟ ਲਵਾਂਗ ਇਹ ਜੀ ਲਵਾਂਗ ਟਾਊਨ ਹੈ ਜੀ ਪਿੰਡ ਕਹਿ ਸਕਦੇ ਹਾਂ ਟਾਊਨ ਕਹਿ ਸਕਦੇ ਹਾਂ ਇੱਥੋਂ ਫਿਰ ਉੱਪਰ ਜਾਣਾ ਅਸੀਂ ਇਸ ਪਾਸੇ ਨੂੰ ਇਹ ਜਾਂਦਾ ਰਸਤਾ ਸਾਰਾ ਸਰਥਲ ਵਾਲੇ ਪਾਸੇ ਨੂੰ ਅਸੀਂ ਹੁਣ ਕਾਫੀ ਹਾਈਟ 'ਤੇ ਆ ਗਏ ਤੁਹਾਨੂੰ ਥੋੜ੍ਹਾ ਜਿਹਾ ਮੈਂ ਇਸ ਤਰ੍ਹਾਂ ਸਰ ਲਵਾਂਗ ਦਾ ਥੋੜ੍ਹਾ ਮੈਂ ਤੁਹਾਨੂੰ ਵਿਊ ਦਿਖਾਉਣਾ ਇਹ ਦੇਖੋ ਜੀ ਇੱਥੇ ਨਾ ਬਹੁਤੀ ਜੋ ਨਾ ਬਸੋਂ ਹੈਗੀ ਸਾਰੀ ਮਤਲਬ ਮੁਹੰਮਦਨ ਹੈ ਜੀ ਮੁਸਲਮਾਨ ਬਸੋਂ ਹੈ ਏਰੀਆ ਬਹੁਤ ਸ਼ਾਨਦਾਰ ਹੈ ਜੀ ਇਸ ਤਰ੍ਹਾਂ ਉੱਚੇ ਉੱਚੇ ਪਹਾੜ ਨੇ ਕਾਫੀ ਆਪਾਂ ਹਾਈਟ ਦੇ ਉੱਪਰ ਆ ਗਏ ਜੀ ਬਹੁਤ ਸ਼ਾਂਤੀ ਵਾਲਾ ਮਤਲਬ ਸਕੂਨ ਭਰਪੂਰ ਜੋ ਏਰੀਆ ਹੈ ਜੀ ਉਹ ਹੈ ਜੀ ਇਹ ਵਾਲਾ ਹਾਂਜੀ ਦੋਸਤੋ ਆਪਾਂ ਹੁਣ ਲਵਾਂਗ ਪਹੁੰਚ ਚੁੱਕੇ ਹਾਂ ਜੀ ਅਤੇ ਇੱਥੋਂ ਤਕਰੀਬਨ 13 ਕਿਲੋਮੀਟਰ ਦਾ ਡਿਸਟੈਂਸ ਰਹਿੰਦਾ ਸਰਥਲ ਦਾ ਅਤੇ ਰਾਹ ਇਸ ਤਰ੍ਹਾਂ ਕੱਚਾ ਹੀ ਹੈ ਜੀ ਅਤੇ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੋ ਰਹੀ ਹੈ ਅਤੇ ਹੁਣ ਜੋ ਅੱਜ ਦਾ ਸਫ਼ਰ ਹੈ ਆਪਾਂ ਉਹਦੀ ਇੱਥੇ ਸਮਾਪਤੀ ਕਰਦੇ ਹਾਂ ਅਤੇ ਹੁਣ ਤੁਹਾਨੂੰ ਜੋ ਅਗਲਾ ਜੋ ਸਰਥਲ ਵਾਲਾ ਸਫ਼ਰ ਹੈ ਜਾਂ ਸਰਥਲ ਦਾ ਜੋ ਅੱਗੇ ਵਿਊਜ਼ ਨੇ ਉਹ ਤੁਹਾਨੂੰ ਅਗਲੇ ਕੱਲ੍ਹ ਦੇ ਵਲੋਗ 'ਚ ਦਿਖਾਵਾਂਗੇ ਜੀ ਅਤੇ ਠੀਕ ਹੈ ਤੁਹਾਨੂੰ ਜੇ ਅੱਜ ਦਾ ਵਲੋਗ ਆਪਾਂ ਨੂੰ ਪਸੰਦ ਆਇਆ ਤਾਂ ਇਸ ਨੂੰ
लाइक करना शेयर करना जी। हुण तुहानू मिलांगे अगले इस सीरी दे मतलब इस यात्रा दे अगले पार्ट दे विच भाव के सरथल वाले पासे। जद तक लई सत श्री अकाल।